सत श्रीकाल, तुसीं देख रहे हो डेली पोस्ट पंजाबी। मैं हाँ सुमन जेटली। इस वेले दा वड्डा अपडेट चंडीगढ़ तो सामने आ रहा है। चंडीगढ़ दे विच सरेआम गोलियां चलण दा एक होर मामला सामने आया है। ये सैक्टर 22 दे विच गोली चलाई गई एक व्यक्ति दे वल्लों, जिसने मास्क पाया होया सी, कैप पाई हुई सी, ते एक अजिहा व्यक्ति जिहड़ा तड़क सवेर यानी कि अज एतवार सवेर 6 बजे गुरुद्वारा साहब मत्था टेकण तो बाद वह व्यक्ति जदों अपने घर जा रहा सी, कलोनी दा गेट एंटर करदा है तां उसते गोली जिहड़ी है इहना अंसरा वालों चलाई जाती है। तो दस दें कि यह व्यक्ति जिसने गोली लगी है वह पंजाब के खुराक और सप्लाई ड्रग महकमे तैनात सी। ये मुलाजम जिहड़ा कि इस वेले बुरी तरह जख्मी होया, एक गोली लगी है इसनों, दूसरी गोली जदों इसनों मारन लगे सी तो उस वालों रौला पा दिता गया। उत्थे लोग इकट्ठे हो गए जिस करके वह अंसर जड़े ने उतों भज गए। चंडीगढ़ दे विच गोलियां चलन का सिलसिला हले खत्म नहीं हो रहा, नथ नहीं पै रही। हले भी तुसी देख सकते हो कि अज सवेर की यह घटना है, एतवार सवेर की यह घटना है जिस दौरान पंजाब के खुराक ते सप्लाई ड्रग महकमे च तैनात एक मुलाजम बुरी तरह जख्मी होया। यह घटना सैक्टर 22 के गुरद्वारा साहब नेड़े उस समय वापरी है जदों ये मुलाजम जिहड़ा है गुरद्वारे तो मत्था टेक के अपने घर वापस जा रहा सी। इन्हें च मास्क पाए हुए एक व्यक्ति ने उसनू गोली मार दिती, दूसरी गोली वह मारन लगा सी पर मुलाजम वालों रौला पाया गया तो उतों फरार हो गए। घटना तो बाद जख्मी हुए अमरीक सिंह नाम दस्या जा रहा है जिसने गोली वजी है। अमरीक सिंह नू सैक्टर 16 के हस्पताल से दाखिल करवाया गया है। हालत उसकी नाजुक दसी जा रही है। इस घटना की सूचना मिल रही, पुलिस मौके पर पहुंची और घटना वाली थां तो गोली का खोल जिहड़ा है पुलिस वालों बरामद किया गया है। मामले की जाँच शुरू कर दी गई है। हुण तक की जाँच के दौरान सामने आया कि दोषी हमलावर जिहड़े सन वह पहलां तो ही घात ला के बैठे हुए सन। जिवें ही सवेरे 6 बजे अमरीक सिंह रोज़ाना की तरह, हर रोज़ जिस तरह गुरद्वारा साहब जाता सी तां रोज़ाना की तरह अज भी सैक्टर 22 स्थित गुरद्वारा साहब मत्था टेक के बाहर निकलिया तो अपने घर जा रहा सी। जिस तरह उस सोसायटी का गेट जिहड़ा है उस दाखिल हुंदा है घर जाण दे लई अगे वधदा है तां दोषी उसनू गोली मार दिंदे ने। दोषी हमलावर ने कैप अते मास्क पाई अजिहा दस्या जा रहा सी। तस्वीरां नाल दी नाल तुहानू स्क्रीन ते दिखा रहे हां। जदों उसने एक गोली मारी, दोषी वालों एक गोली मारी गई तो दूसरी गोली भी चलाने की कोशिश करन लगा तो अमरीक सिंह वालों रौला पा दिता गया ते मौके तो फरार हो गए वो दोषी। फिलहाल अमरीक सिंह हस्पताल दे विच देर इलाज है। इस घटना तो बाद जेड़े इलाके दे लोग ने उन्हां विच दहशत का माहौल पाया जा रहा है, कोई छोटी गल नहीं है। इस तरह चंडीगढ़ वर्गे शहर दे विच सरेआम एक घटनावां जिहड़ियां सामने आ रही ने। एतवार तड़क सवेर की एक घटना है। गोली मार के अमरीक सिंह नू जख्मी किया गया। पुलिस इस मामले की जांच कर रही है, पता लगाने की कोशिश कर रही है कि ये दोषी कौन सन, कि कोई आपसी रंजिश का मामला है, क्योंकि ये दोषी दस्या जा रहा है कि पहला तो ये घात ला के बैठे हुए सन। मेरे नाल चंडीगढ़ तो मेरे सहयोगी सुमीत जोशी फोन लाइन से जुड़ चुके हैं, वधेरे जानकारी सुमीत साढ़े नाल सांझी करेंगे। जी सुमीत, इस मामले दे विच की होर अपडेट सामने आया है? ये जो दोषी घात ला के बैठे हुए सन सैक्टर 22 के गुरुद्वारा साहब के बाहर सवेरे 6 बजे की घटना है, कोई होर अपडेट सुमीत इस दे नाल जुड़िया? देखो अमरीक सिंह जिहड़ा जख्मी होया हैगा ते दस्या जा रहा है कि पंजाब दे खुराक ते सप्लाई ड्रग महकमे च इह तैनात हैगा ते काम करदा रोज जिहड़ा कि सैक्टर 22 दे गुरद्वारा साहिब विखे जिवें आम लोकां दी दिनचर्या हुंदी है कि मत्था टेकण लई जांदे नेगे तां उसे तरह इह वी जांदा सीगा। पर देखो सब तो वड्डी गल इह है कि जिवें घात ला के इहदे ते गोलीबारी कीती गई, हालांकि चलो ठीक है कि इहदी हालत जिहड़ी है कि ठीक दसी जा रही है क्योंकि इक गोली जिहड़ी पैर च लगी हैगी आ ते दूसरा अगे पुलिस ने भी इन्वेस्टिगेशन शुरू कर दी है। पर सब तो वड्डी गल चंडीगढ़ दे विच गुजरे दिनां च जे तुसीं देखो कि जिस तरह दे नाल वारदातां वध गईआं ने तां चंडीगढ़ वर्गा कोई एड्डा वड्डा शहर भी नहीं हैगा जे कहा जावे कि खेत्रफल कोई इन्ना वड्डा नहीं हैगा क्योंकि पुलिस चौकियां थाने ने हर एक सैक्टर दे अलग अलग बने हुए ने। उसके उत्ते देखा जाए तो कुलदीप चहल ने जदों उन्हें ज्वाइन किया सी तां लगदा सीगा कि धाकड़ SSP दे तौर ते उनकी पहचान है ते गैंगस्टर डरदे ने, पर इत्थे तां उल्टा हुंदा होया दिख रिहा है। ਇਹ ਸਰੇਆਮ ਜਿਹੜੀ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿਹੜੀ ਅਸੀਂ ਦਰਸ਼ਕਾਂ ਨੂੰ ਵੀ ਦਿਖਾ ਰਹੇ ਹਾਂ। ਸੁਮੀਤ, ਅਸੀਂ ਇਹ ਜਾਣਨਾ ਚਾਹੁੰਦੇ ਇਸ ਵੇਲੇ ਅਮਰੀਕ ਸਿੰਘ ਦੀ ਕੀ ਹਾਲਤ ਹੈ? ਦੱਸਿਆ ਜਾ ਰਿਹਾ ਕਿ ਇੱਕ ਗੋਲੀ ਵੱਜੀ ਹੈ, ਜ਼ਖਮੀ ਹੈ, ਕੋਈ ਇਸ ਤਰ੍ਹਾਂ ਦੀ ਹਾਲਤ ਹੈ ਉਹਨਾਂ ਦੀ ਕਿ ਉਹ ਬਿਆਨ ਦੇ ਸਕਣ ਜਾਂ ਦੱਸ ਸਕਣ ਕਿ ਕੋਈ ਆਪਸੀ ਰੰਜਿਸ਼ ਹੈ, ਕਿਉਂ ਇਹ ਘਟਨਾ ਵਾਪਰੀ ਉਹ ਜਾਣਦੇ ਹੋਣ? ਦੇਖੋ ਹੋ ਸਕਦਾ ਪੁਲਿਸ ਨੇ ਗੱਲਬਾਤ ਅਮਰੀਕ ਸਿੰਘ ਦੇ ਨਾਲ ਕਰ ਲਈ ਹੋਵੇ ਕਿਉਂਕਿ ਪਹਿਲਾਂ ਮੈਡੀਕਲ ਕਾਲਜ ਹੈ ਜਿਹੜਾ
16 ਹਸਪੀਟਲ ਹੈਗਾ ਚੰਡੀਗੜ੍ਹ ਦਾ, ਉੱਥੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ ਤੇ ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਿਆ ਕਿ ਦੋ ਗੋਲੀਆਂ ਜਿਹੜੀਆਂ ਕਹੀਆਂ ਨੇ, ਦੋ ਫਾਇਰਿੰਗ ਉਹਨਾਂ ਦੇ ਕੀਤੀ ਗਈ ਸੀ, ਇੱਕ ਗੋਲੀ ਉਹਨਾਂ ਦੇ ਪੈਰ 'ਚ ਲੱਗੀ ਹੈ ਤੇ ਇੱਕ ਗੋਲੀ ਤੋਂ ਉਹ ਬਚ ਗਏ ਨੇ। ਯਾਨੀ ਕਿ ਕਿਤੇ ਨਾ ਕਿਤੇ ਬਚਾਅ ਰਿਹਾ ਹੈਗਾ, ਪਰ ਉਹਨਾਂ ਦੀ ਹਾਲਤ ਹੈ ਜਿਹੜੀ ਹਜੇ ਠੀਕ ਦੱਸੀ ਜਾ ਰਹੀ ਹੈ, ਹਾਲਾਂਕਿ ਇਲਾਜ ਹੈ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈਗਾ। ਪੁਲਿਸ ਇਹੀ ਜਾਂਚ ਦੇ ਵਿੱਚ ਡਿਊਟੀ ਹੈ ਕਿਉਂਕਿ ਹਜੇ ਤੱਕ ਕੋਈ ਰੰਜਿਸ਼ ਵਾਲਾ ਵੀ ਐਂਗਲ ਨਿਕਲ ਕੇ ਨਹੀਂ ਸਾਹਮਣੇ ਆਇਆ ਜਿਹੜੀ ਮੁੱਢਲੀ ਜਾਂਚ ਪੁਲਿਸ ਨੇ ਕੀਤੀ ਆ। ਪਰ ਅੱਗੇ ਜੇ ਦੇਖਿਆ ਜਾਵੇ, ਦੇਖੋ ਸਵਾਲ ਹੁਣ ਖੜਾ ਇਕੱਲੀ ਫਾਇਰਿੰਗ ਦਾ, ਚਲੋ ਜੇ ਕਹੀਏ ਸ਼ੁਕਰ ਹੈ ਰੱਬ ਦਾ ਕਿ ਉਹਨਾਂ ਦੀ ਜਾਨ ਬਚ ਗਈ ਆ, ਹਾਲਾਂਕਿ ਅਜੇ ਹਾਲਤ 'ਚ ਹੋ ਸਕਦਾ ਕਿਸ ਤਰ੍ਹਾਂ ਦੇ ਨੇ ਉਹ ਤੱਥ ਸਾਹਮਣੇ ਆਉਣਗੇ। ਪਰ ਸਭ ਤੋਂ ਵੱਡਾ ਸਵਾਲ ਤਾਂ ਹੁਣ ਇਹ ਹੈ, ਤਿਉਹਾਰਾਂ ਦਾ ਸੀਜ਼ਨ ਆ ਗਿਆ, ਉਦੋਂ ਤਾਂ ਪੁਲਿਸ ਵੈਸੇ ਐਕਟਿਵ ਹੁੰਦੀ ਆ, ਨਾਲੇ ਚੰਡੀਗੜ੍ਹ ਪੁਲਿਸ ਜੇ ਚਲੋ ਪੁਲਿਸ ਦੀ ਵਰਦੀ ਪੁਲਿਸ ਦੀ ਹੀ ਹੁੰਦੀ ਆ, ਆਮ ਤੌਰ ਤੇ ਦੇਖਦੇ ਆਂਗੇ ਕਿ ਟ੍ਰੈਫਿਕ ਚਲਾਨ ਕੱਟਣ ਵਾਸਤੇ ਤਾਂ ਹਰ ਇੱਕ ਮੋੜ ਤੇ ਤੁਹਾਨੂੰ ਦਿਖਾਈ ਦੇਜੂ। ਤਾਂ ਆਖਰ ਘਰੇ ਜੀ ਇਹ ਗੁੰਡਿਆਂ ਨੂੰ ਕੀ ਫੜਨ ਵਾਸਤੇ ਪੁਲਿਸ ਤੈਨਾਤ ਨਹੀਂ ਹੈਗੀ, ਤਾਂ ਹੁਣ ਸਵਾਲ ਇਹ ਖੜਾ ਹੋ ਗਿਆ ਹੈਗਾ। ਸੁਮਿਤ, ਇੱਕ ਤਾਂ ਹੁੰਦਾ ਕਿ ਦੇਰ ਰਾਤ ਜਦੋਂ ਸ਼ਹਿਰ ਸੁੰਨਾ ਹੋ ਜਾਂਦਾ, ਸੜਕਾਂ ਸੁੰਨੀਆਂ ਹੋ ਜਾਂਦੀਆਂ, ਹਾਈਵੇਜ਼ ਤੇ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਜਾਂ ਇਹ ਤੜਕ ਸਵੇਰ ਜਿਸ ਤਰ੍ਹਾਂ ਉਹ ਵਿਅਕਤੀ ਅਮਰੀਕ ਸਿੰਘ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਨਿਕਲਿਆ, ਹੁਣ ਤੜਕ ਸਵੇਰ, ਯਾਨੀ ਕਿ ਅੱਗੇ ਤਾਂ ਇਹ ਅੰਦਾਜ਼ੇ ਹੁੰਦੇ ਸੀ ਜਿਸ ਤਰ੍ਹਾਂ ਲੋਕ ਕਹਿੰਦੇ ਸੀ ਕਿ ਦੇਰ ਰਾਤ ਬਾਹਰ ਨਾ ਨਿਕਲੋ, ਖਤਰਾ ਹੈ, ਰਿਸਕ ਹੈ, ਪਰ ਹੁਣ ਤਾਂ ਦਿਨ ਦਾ ਕੋਈ ਵੀ ਅਜਿਹਾ ਪਲ ਨਹੀਂ ਹੈ ਜਦੋਂ ਰਿਸਕ ਨਾ ਹੋਵੇ। ਆਮ ਤੌਰ ਤੇ ਕਈ ਵਾਰ ਦੇਖਿਆ ਅਸੀਂ ਇਹ ਵੀ ਗਿਆ ਕਿ ਗੁੰਡਾ ਅਨਸਰਾਂ ਵੱਲੋਂ ਹੁੰਦਾ ਹੈ ਕਿ ਆਪਦੀ ਦਹਿਸ਼ਤ ਵਧਾਉਣ ਦੇ ਵਾਸਤੇ ਉਹ ਕਿਸੇ ਨੂੰ ਵੀ ਆਪਦਾ ਨਿਸ਼ਾਨਾ ਬਣਾ ਲੈਂਦੇ ਨੇ। ਕਈ ਵਾਰ ਚਲੋ ਜਿਵੇਂ ਅਮਰੀਕ ਸਿੰਘ ਦੇ ਮਾਮਲੇ 'ਚ ਜਾਂਚ ਨੂੰ ਪਤਾ ਲੱਗੂ ਕਿ ਆਖਰ ਅਮਰੀਕ ਸਿੰਘ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ, ਜਿਵੇਂ ਘਾਤਲਾ 'ਚ ਉਹ ਬੈਠੇ ਸੀਗੇ। ਪਰ ਸਵਾਲ ਉਹੀ ਗੜਾ ਹੁੰਦਾ ਹੈ ਕਿ ਜਿਵੇਂ ਬਿਲਕੁਲ ਤੁਸੀਂ ਠੀਕ ਕਿਹਾ ਕਿ ਲੋਕ ਰਾਤ ਨੂੰ ਡਰਦੇ ਹੁੰਦੇ ਨੇ, ਉਹਨੇ ਤਾਂ ਸਵੇਰ ਨੂੰ ਡਰਨ ਵਾਲਾ ਕੰਮ ਹੋਇਆ ਪਿਆ। ਲਗਾਤਾਰ ਤੀਸਰੇ ਚੌਥੇ ਦਿਨ ਦੀ ਖਬਰ ਹੋ ਚੱਲੀ ਹੈ ਚੰਡੀਗੜ੍ਹ ਦੀ ਕਿ ਗੋਲੀਆਂ ਚੱਲ ਗਈਆਂ, ਫਲਾਣੇ ਨੇ ਫਲਾਣੇ ਤੇ ਗੋਲੀ ਮਾਰਤੀ। ਬੇਸ਼ੱਕ ਰੰਜਿਸ਼ ਹੀ ਕਿਉਂ ਨਾ ਹੋਵੇ, ਪਰ ਅਪਰਾਧੀਆਂ ਦੇ ਮਨ 'ਚ ਹਮੇਸ਼ਾ ਪੁਲਿਸ ਦਾ ਡਰ ਇਸ ਤਰ੍ਹਾਂ ਦੇ ਨਾਲ ਹੋਣਾ ਜ਼ਰੂਰੀ ਹੈ ਕਿ ਜੇ ਉਹ ਕਿਸੇ ਨਾਲ ਰੰਜਿਸ਼ ਕੱਢਣਾ ਵੀ ਚਾਹੁੰਦੇ ਨੇ ਤਾਂ ਕਮ ਸੇ ਕਮ ਉਹ ਅਪਰਾਧ ਕਰਨ ਤੋਂ ਬਚਣ, ਇਹ ਗੱਲ ਸੋਚਣ ਕਿ ਅਸੀਂ ਗੋਲੀ ਚਲਾ ਦੀ ਤਾਂ ਪੁਲਿਸ ਵਾਲੇ ਸਾਨੂੰ ਫੜਨ ਲਾ ਲੈਣ। ਗੋਲੀ ਵੀ ਚਲਾਉਂਦੇ ਨੇ ਜੇ ਪੁਲਿਸ ਵਾਲਿਆਂ ਦੇ ਤੋਂ ਬਚ ਕੇ ਉਹ ਨਿਕਲ ਵੀ ਜਾਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਆ ਕੇ ਜਾਂਚ ਸ਼ੁਰੂ ਕਰ ਦਿੰਦੀ ਹੈ। ਲੱਗਦਾ ਕਿ ਚੰਡੀਗੜ੍ਹ ਪੁਲਿਸ ਦਾ ਜਿਹੜਾ ਸਿਰਫ ਚਲਾਨ ਕੱਟਣ ਤੱਕ ਦਾ ਹੀ ਕਿਤੇ ਨਾ ਕਿਤੇ ਡਰ ਹੈ ਲੋਕਾਂ 'ਚ, ਜ਼ਰੂਰ ਹੈਗਾ। ਉਹ ਤਾਂ ਲੋਕ ਜ਼ਰੂਰ ਡਰਦੇ ਨੇ ਵੀ ਹੈਲਮਟ ਪਾ ਲਓ, ਸੀਟ ਬੈਲਟ ਲਾ ਲਓ, ਕਿਤੇ ਕੋਈ ਮੋੜ ਤੇ ਨਾ ਟੱਕਰ ਜਾਵੇ, ਪਰ ਅਪਰਾਧੀ ਨਹੀਂ ਡਰਦੇ ਹੋਏ। ਅਪਰਾਧੀ ਨਹੀਂ ਡਰਦੇ, ਬਿਲਕੁਲ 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 ਠੀਕ ਹੈ ਤੁਸੀਂ ਸੁਮੀਤ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਸੁਮੀਤ ਕਿ ਅਜਿਹੀਆਂ ਘਟਨਾਵਾਂ ਜਦੋਂ ਵਾਪਰਦੀਆਂ ਨੇ ਤਾਂ ਆਮ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ, ਆਮ ਲੋਕ ਡਰ ਜਾਂਦੇ ਨੇ, ਲੋਕ ਅਕਸਰ ਸਰਕਾਰਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ, ਜੋ ਕਿ ਕਿਤੇ ਨਾ ਕਿਤੇ ਜਾਇਜ਼ ਵੀ ਨਜ਼ਰ ਆਉਂਦਾ। ਸਰਕਾਰਾਂ ਕਿਉਂ ਤੰਜ ਨਹੀਂ ਕੱਸ ਰਹੀਆਂ, ਸਰਕਾਰਾਂ ਹੋਰ ਸਖਤੀ ਦੇ ਨਾਲ ਐਕਸ਼ਨ ਕਿਉਂ ਨਹੀਂ ਲੈਂਦੀਆਂ ਜੋ ਅਜਿਹੀਆਂ ਘਟਨਾਵਾਂ ਮੁੜ ਤੋਂ ਵਾਪਰ ਜਾਂਦੀਆਂ ਨੇ, ਵੱਡਾ ਸਵਾਲ ਹੈ। ਅਸੀਂ ਕਮੈਂਟਸ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਇੱਕ ਵਿਅਕਤੀ ਨੇ ਕਮੈਂਟ ਕੀਤਾ ਸੁਮੀਤ ਕਿ ਕੈਪਟਨ ਸਰਕਾਰ ਫੇਲ ਹੋ ਚੁੱਕੀ ਹੈ। ਦੇਖੋ ਕੈਪਟਨ ਸਰਕਾਰ ਦਾ ਸੁਮਨ ਥੋੜਾ ਜਿਹਾ ਸਮਝਣ ਵਾਲੀ ਗੱਲ ਹੈ, ਲੋਕ ਠੀਕ ਹੈ ਭਾਵਕ ਹੋ ਕੇ ਜਦੋਂ ਇਸ ਤਰ੍ਹਾਂ ਦੇ ਨਾਲ ਰੋਸ਼ ਚਾਹੁੰਦੇ ਨੇ ਉਹ ਕਮੈਂਟ ਕਰਦੇ ਨੇ, ਬਿਲਕੁਲ ਸਵਾਲ ਵੀ ਜਾਇਜ਼ ਹੈ। ਸਰਕਾਰ ਕੈਪਟਨ ਦੀ ਭਾਵੇਂ ਉਰੇ ਨਹੀਂ ਹੈਗੀ, ਪੂਰੇ ਗੱਲ ਆ ਜਾਂਦੀ ਹੈ ਵੀ ਯੂਨੀਅਨ ਟੈਰੀਟਰੀ ਹੈਗੀ, ਤਾਂ ਸੈਂਟਰ ਦਾ ਸਿੱਧਾ ਰੋਲ ਦਿਖਦਾ। ਪਰ ਚੰਡੀਗੜ੍ਹ ਦੇ ਵਿੱਚ ਮੈਂ ਇੱਕ ਚੀਜ਼ ਜਿਹੜੀ ਖੁਦ ਮਹਿਸੂਸ ਕਰੀ ਹੈ ਕਿ ਕਈ ਸਾਲ ਦੇ ਤਜਰਬੇ ਦੇ ਨਾਲ, ਤਾਂ ਉਹਦੇ ਵਿੱਚ ਇੱਕ ਚੀਜ਼ ਕਰੀ ਹੈ ਕਿ ਉਰੇ ਦੇਖੋ ਉਰੇ MP ਹੈ, ਮੈਂਬਰ ਪਾਰਲੀਮੈਂਟ ਹੈ, ਵਿਧਾਇਕ ਉਰੇ ਨਹੀਂ ਹੈਗਾ। ਮੈਂਬਰ ਪਾਰਲੀਮੈਂਟ ਦਾ ਵੀ ਕੋਈ ਜ਼ਿਆਦਾ ਵੱਡਾ ਉੱਡਾ ਰੋਲ ਦਿਖਦਾ ਨਹੀਂ ਹੈਗਾ, ਕਿਉਂਕਿ ਕਿਸੇ ਵੀ ਡਿਪਾਰਟਮੈਂਟ ਦੇ ਜਦੋਂ ਤੁਸੀਂ ਮੁਖੀਆਂ ਨੂੰ ਦੇਖਦੇ ਹੋ, ਉਹਨਾਂ ਦੀ ਸਿੱਧੀ ਗੱਲ ਸੈਂਟਰ 'ਚ ਹੁੰਦੀ ਆ। ਜਦੋਂ ਤੱਕ ਉਰੇ ਕੋਈ ਉਹਨਾਂ ਦੇ ਸਿਰ ਤੇ ਨਹੀਂ ਬੈਠਾ ਜ਼ੋਰ ਦੇ ਨਾਲ, ਤਾਂ ਲੱਗਦਾ ਨਹੀਂ ਹੈਗਾ ਕਿ ਉਹਨਾਂ ਦੇ ਮਨ 'ਚ ਜਦੋਂ ਤੱਕ ਡਰ ਨਹੀਂ ਜਾਏਗਾ ਤਾਂ ਡਿਊਟੀ ਪ੍ਰਤੀ ਉਹਨਾਂ ਸੰਜੀਦਾ ਹੁੰਦੇ ਨਹੀਂ ਦਿਖਦੇ। SSP ਚਾਹ ਨੂੰ ਲੈ ਕੇ ਨਹੀਂ ਸੀਗਾ ਲੱਗਦਾ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਵਧਣਗੀਆਂ। ਬਿਲਕੁਲ ਠੀਕ ਹੈ ਤੁਸੀਂ ਕੁਲਦੀਪ ਚਾਹ ਵਾਸਤੇ ਵੀ ਹੈ ਜੀ, ਬਿਲਕੁਲ ਠੀਕ ਹੈ ਸੁਮੀਤ। ਇਸ ਮਾਮਲੇ ਦੇ ਨਾਲ ਜੇਕਰ ਕੋਈ ਹੋਰ ਅਪਡੇਟ ਤੁਹਾਡੇ ਤੱਕ ਪਹੁੰਚਦਾ ਤੁਸੀਂ ਜ਼ਰੂਰ ਸਾਂਝਾ ਕਰਿਓ, ਫਿਲਹਾਲ ਦਾ ਅਪਡੇਟ ਸਾਂਝਾ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਚੰਡੀਗੜ੍ਹ ਤੋਂ ਮੇਰੇ ਸਹਿਯੋਗੀ ਸੁਮੀਤ ਜੋਸ਼ੀ, ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਦੇਵਾਂਗੇ, CCTV ਫੁਟੇਜ ਜਿਹੜੀ ਸਾਹਮਣੇ ਆਈ ਹੈ ਚੰਡੀਗੜ੍ਹ ਤੋਂ ਅੱਜ, ਯਾਨੀ ਕਿ ਐਤਵਾਰ ਤੜਕ ਸਵੇਰ ਦੀ ਇਹ ਘਟਨਾ ਹੈ, ਸਵੇਰੇ 6 ਵਜੇ ਸੈਕਟਰ 22 ਦੇ ਵਿੱਚ ਜਦੋਂ ਅਮਰੀਕ ਸਿੰਘ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਹਰ ਨਿਕਲੇ ਆਪਣੇ ਘਰ ਨੂੰ ਜਾਣ ਦੇ ਲਈ, ਜਦੋਂ ਸੁਸਾਇਟੀ ਦਾ ਗੇਟ ਐਂਟਰ ਕਰਦੇ ਅਮਰੀਕ ਸਿੰਘ, ਤਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ, ਹੁਣੇ ਅਨਸਰ ਕੌਣ ਸਨ, ਕਿ ਅਮਰੀਕ ਸਿੰਘ ਦੀ ਕੋਈ ਆਪਸੀ ਰੰਜਿਸ਼ ਸੀ, ਇਹ ਪਤਾ ਲਗਾਉਣ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਪਰ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਸਕਰੀਨ 'ਤੇ ਦਿਖਾਉਣ ਜਾ ਰਹੇ ਹਾਂ, ਇਹ ਉਸ ਥਾਂ ਦੀਆਂ ਤਸਵੀਰਾਂ ਨੇ ਜਿੱਥੇ ਇਹ ਫਾਇਰਿੰਗ ਹੋਈ ਹੈ, ਪੈਰ 'ਤੇ ਗੋਲੀ ਲੱਗੀ ਹੈ, ਦੂਸਰੀ ਗੋਲੀ ਉਸਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੀ ਜਾ ਰਹੀ ਸੀ ਕਿ ਅਮਰੀਕ ਸਿੰਘ ਵੱਲੋਂ ਰੌਲਾ ਪਾਇਆ ਗਿਆ ਅਤੇ ਉਹ ਦੋਸ਼ੀ ਜਿਹੜੇ ਸਨ ਮੌਕੇ ਤੋਂ ਫਰਾਰ ਹੋ ਗਏ। ਹੁਣ ਤੱਕ ਜੋ ਜਾਂਚ ਦੇ ਦੌਰਾਨ ਸਾਹਮਣੇ ਆਇਆ ਉਹ ਸਿਰਫ ਇਹ ਹੈ ਕਿ ਜਿਹੜੇ ਹਮਲਾਵਰ ਸੀ ਉਹ ਪਹਿਲਾਂ ਤੋਂ ਹੀ ਘਾਤ ਲਾ ਕੇ ਬੈਠੇ ਹੋਏ ਸਨ, ਇਸੇ ਕਰਕੇ ਅਮਰੀਕ ਸਿੰਘ ਜਿਸ ਤਰ੍ਹਾਂ ਹਰ ਰੋਜ਼ ਗੁਰਦੁਆਰਾ
कि आम लोग सुरक्षित किस तरह महसूस करेंगे। एक बार फिर तो दस दिने सैक्टर 22 दे गुरुद्वारा साहब नेड़े घटना वापरी है। अमरीक सिंह जो कि पंजाब दे खुराक अते सप्लाई ड्रग महकमे च तैनात ने, उन्हां दे गोली लगी है हस्पताल दे विच, सैक्टर 16 हस्पताल दे विच अमरीक सिंह इस वेले जेरे इलाज ने। इस खबर दे नाल जुड़े होर अपडेट्स लैके असीं फिर तो हाजिर होवांगे। तद तक दे लई तुसीं मैनूं इजाजत दिओ ते जुड़े रहो डेली पोस्ट पंजाबी दे नाल। धन्नवाद।